जो बोले सुंदर पे श्री गुरु रविदास महाराज की जय। तन तन बाबा पिपलदास गुरु सरवण दास हरिदास गुरु जो सो हमारी रखिया करे विघ्न ना लागे को तन तन सतगुरु गरीब दास बंधु नित सुभाषाम चरण कमल को दंडवत कोट कोट प्रणाम। पूर्ण गुरु तन तन बाबा पिपलदास जी महाराज श्री गुरु रविदास महाराज जी के दरों घरों बरसाए हुए संत बाबा पिपलदास जी महाराज जिन्हों के दरों घरों बरसाए संत स्वामी सरवणदास जी महाराज। गुरु प्यारो बड़पागा समय है महाराज जी कृपा करन सारी संगत ते साडा समा साडी जीवा साडे स्वास सफले हो जाए। श्री गुरु शब्द कमाए जिन जीते पंच वकार तिन संतन को बंदना सिर चरणन करता पिंगल पर्वत पार परे खल चतर बकीता अंदले त्रिभवन सूजया गुरु भेट पनीता महमा साधु संग के महमा साधु संग के सुन हो मेरे मीता मैल खोई कोट अग हरे निर्मल पैचिता वेद नहीं जानते साधुओं की महिमा का। गुरु प्यारो पता नहीं किड़े समय किड़ा कौतक किड़ा चमत्कार दिखा देना रंगे हुए साधु संत स्वामी सरवणदास जी महाराज ਤੇ ਉਹਨਾਂ ਦੇ ਦਰੋਂ ਘਰੋਂ ਵਰਸਾਇਓ ਸੰਤ ਸਵਾਮੀ ਨਿਰੰਜਣ ਦਾਸ ਜੀ ਮਹਾਰਾਜ ਜਿਨ੍ਹਾਂ ਦੀ ਰਹਿਨਮਾਈ ਹੇਠ ਇਹ ਸਾਰਾ ਪ੍ਰੋਗਰਾਮ ਚੱਲਦਾ ਹੈ ਆਪਾਂ ਸਾਰੇ ਆਸ਼ੀਰਵਾਦਾਂ ਪ੍ਰਾਪਤ ਕਰਦੇ ਮਹਾਰਾਜ ਜੀ ਦੀਆਂ ਸਵਾਓ। ਸਤਿਗੁਰਾਂ ਨੇ ਸਾਰਾ ਸਾਨੂੰ ਸਾਰਿਆਂ ਨੂੰ ਇਹ ਮਨੁੱਖਾ ਤਨ ਦਿੱਤਾ ਸਵਾਸ ਦਿੱਤੇ ਜੀਵਾ ਦਿੱਤੀ ਹੈ ਇਸ ਜੀਵਾ ਦੇ ਰਾਹੀਂ ਸਤਿਗੁਰਾਂ ਦੀ ਮਹਿਮਾ ਦਾ ਗੁਣਗਾਨ ਕਰੀਏ ਜੀ। संत हमारा गहना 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 हमारा गहना
संतन की शरणा संत हमारी ओट सतानी संत हमारा गहना संतन स्यों बन आई पुरब लिखिया पाई यह मन तेरा पाई संतन सो मेरी लेवा देवी संतन सो प्योगारा संतन सो अमला ना काटिया हर भगत परे भंडारा संतन मौको पूंजी सौंपी नाम सिमरन नाम दा तन दिता है महापुरख नाम नू जप के भजन करके बंदगी करके रब नू पाया जा सकता है संतन मौको तो तरे अमन का धोखा धर्म रब कहा करे को जब बाट सकलो लेखा पहे सुख पाया संतन के प्रसादे कहो नानक हर सुमन मानिया रंग रते बिस्मादे जामी पुरख बिधाते अंतर जामी पुरख बिधाते
ਸ਼ਰਧਾ ਮਨ ਕੀ ਪੂਰੇ ਨਾਨਕ ਦਾਸ ਹੋ ਸੁਖ ਮੰਗੈ ਹੁਕਮ ਪਰ ਸਤਨ ਕੀ ਦੂਰੇ ਕਰ ਸੰਤਨ ਕੀ ਧੂਰ ਮੋਕੋ ਕਰ ਸੰਤਨ ਕੀ ਧੂਰ ਕਰ ਸੰਤਨ ਕੀ ਧੂਰ ਮੋਕੋ ਕਰ ਸੰਤਨ ਕੀ ਧੂਰ ਕਰ ਸੰਤਨ ਕੀ ਧੂਰ ਮੋਕੋ ਕਰ ਸੰਤਨ ਕੀ ਧੂਰ ਕਰ ਸੰਤਨ ਕੀ ਧੂਰ ਮੋਕੋ ਕਰ ਸੰਤਨ ਕੀ ਧੂਰ ਸਾਨੂੰ ਧੂੜ ਬਣਾ ਦੇਈ ਰੱਬਾਓ ਨਾਲੀ ਤੇਰਾ ਨਾਮ ਜਪਦੇ ਹਾਂ ਸਾਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ ਕਿਣ ਤੇਰਾ ਨਾਮ ਜਪਦੇ ਪਾਇਓ ਨਾ ਦੀ ਹਾਂ ਸਾਨੂੰ ਧੂੜ ਬਣਾ ਲਈ ਪਾਇਓ ਨਾ ਦੀ ਸਾਨੂੰ ਧੂੜ ਬਣਾ ਲਈ ਪਾਇਓ ਨਾ ਦੀ ਉਹ ਸਾਨੂੰ ਧੂੜ ਬਣਾ ਲਈ ਪਾਇਓ ਨਾ ਦੀ ਪਾਇਓ ਨਾਦੀ ਸਾਨੂੰ ਧੂੜ ਬਣਾ ਨਹੀਂ ਪਾਇਓ ਨਾਦੀ ਕਰ ਯੁਗ ਕੱਤੀਆਂ ਵਾਲਾ ਚੰਗਾ ਤੇਰਾ ਨਾਮ ਕਰ ਯੁਗ ਕੱਤੀਆਂ ਬਖਸ਼ਿਸ਼ ਹੋਈ ਤ੍ਰੁੱਠੇ ਨੇ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਆਪਣੀ ਕਿਰਪਾ ਦੇ ਨਾਲ ਸਾਨੂੰ ਸਾਰਿਆਂ ਨੂੰ ਅੱਜ ਬੈਠਣ ਦਾ ਸਮਾਂ ਦਿੱਤਾ ਹੈ। ਗੁਰੂ ਪਿਆਰਿਓ ਬੇਨਤੀ ਕਰੀਏ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਕਿ ਸਤਿਗੁਰ ਜੀ ਇਹਨਾਂ ਸਵਾਸਾਂ ਨੂੰ ਸਫਲਿਆ ਕਰਨਾ ਕਿਰਪਾ ਬਣਾਉਣੀ ਸਿਰ ਨੂੰ ਝੁਕਾਇਆ ਤੁਹਾਡੇ ਚਰਨਾਂ ਦੇ ਵਿੱਚ ਮਨ ਵੀ ਝੁਕ ਜਾਏ। ਮਹਾਰਾਜ ਕਹਿੰਦੇ ਕਿਰਪਾ ਵੀ ਉਦੋਂ ਹੋਣੀ ਜਦੋਂ ਸਿਰ ਦੇ ਨਾਲ ਮਨ ਝੁਕਦਾ। ਸਿਰ ਤੇ ਸਾਰਿਆਂ ਦਾ ਝੁਕਦਾ ਪਰ ਮਨ ਝੁਕਣ ਲਈ ਤਿਆਰ ਨਹੀਂ।
क्योंकि मन काम क्रोध लोभ मोह दे नाल भरिया होया है। पंज चोर शरीर के अंदर महाराज कहिंदे वड्डे दुश्मन शरीर दे पंज चोर काम क्रोध लोभ मोह बली कौन है संसार दे विच ओ बली है ओ योद्धा जिन्हां इन्हां पंजां चोरां नूं अपने वस विच कर लिया है। सतगुरु जी फरमाउंदे ने पंजां चोरां नूं जो मार के मकावे ऐडा केड़ा बली सूरमा पंजां चोरां नूं जो मार के मकावे ऐडा केड़ा बली सूरमा तो बोलते हैं महाराज कहते मनो भी अरदास करिए इन्हें भी शरीर करके पावन पवित्र दरबार के पहुंच गए हैं पर मन साडा घर मन घर मन बच्चों मन नू भी सतगुरां के चरणों में अर्पण करना है तो फिर साड़ी हाजरी लगती है गल मनन दी है। अज रौला पाने वाले की गिणती बहुती है पर वचन मनन वाले की गिणती घट है। सतगुरु जी फरमाते ने भाई जिन्हों ने मनिया बेड़े उन्होंने पार होने कृपा उन्होंने होगी जिन्ना मनिया ते मन के कमा लिया जिन्ना मनिया ते मन के कमा लिया सत्संग करना सत्संग सुनना जिंदगी विच महाराज कहिंदे सब तो बड़ा औखा काम है पर सुखाला हो सकता है जे सतगुरां की कृपा हो जाए। बड़िया पागां दे नाल महापुरखां दे दर्शन दे दारे हुंदे ने एहो जे रंगे हुए साधुआं दे जदों साडे कर्म जागदे ने दब्बे कुचले लेख उगड़दे ने फिर सतगुरां की कृपा हुंदी है। महाराज जी फरमाते ने कर्म दे सौदे ने एमे ने मिलदे साधु कर्म दे सौदे ने एमे ने मिलदे साधु साधु एमे नहीं मिलते साधु
ਐਵੇਂ ਨਹੀਂ ਮਿਲਦੇ ਸਾਧੂ ਪੁਰਖਾਂ ਦੀ ਸੰਗਤ ਵਿੱਚ ਆ ਕੇ ਕੀ ਹੁੰਦਾ ਹੈ ਸਾਨੂੰ ਜ਼ਿੰਦਗੀ ਜਿਉਣ ਦੇ ਢੰਗ ਦਾ ਪਤਾ ਲੱਗਦਾ ਹੈ ਜਿਉਣਾ ਕਿਵੇਂ ਤੇ ਜੇ ਮਾੜੀ ਸੰਗਤ ਵਿੱਚ ਚਲੇ ਜਾਈਏ ਮਾੜੇ ਕੰਮਾਂ ਵੱਲ ਧਿਆਨ ਮਹਾਂਪੁਰਖਾਂ ਦੀ ਸੰਗਤ ਕੀਤੀ ਰੱਬ ਦੀਆਂ ਗੱਲਾਂ ਪ੍ਰੇਮ ਦੀਆਂ ਗੱਲਾਂ ਗੁਰੂ ਪੈਰੋ ਐਵੇਂ ਨਹੀਂ ਦਰਸ਼ਨ ਦੇ ਦਾਰੇ ਕਰਨ ਵਾਸਤੇ ਆਈਦਾ ਆਪਣੇ ਜੀਵਨ ਨੂੰ ਬਣਾਉਣ ਵਾਸਤੇ ਬੜੀ ਦੂਰ ਦਰੇਡੇ ਤੋਂ ਆਉਂਦੇ ਹਾਂ ਵੀ ਮਹਾਂਪੁਰਖਾਂ ਦੇ ਦਰਸ਼ਨ ਹੋ ਜਾਣ ਕਿਰਪਾ ਹੋ ਜਾਏ ਹੁੰਦੀ ਕਦੋਂ ਹੈ ਜਦੋਂ ਸਾਡੇ ਕਰਮ ਜਾਗਦੇ ਨੇ ਉਹ ਸੰਗ ਸੰਤਾਂ ਦਾ ਕੁਲਾਂ ਨੂੰ ਤਾਰੇ ਕਰ ਲੈ ਤੂੰ ਮੇਰੇ ਆਨਣਾ ਸੰਗ ਸੰਤਾਂ ਦਾ ਕੁਲਾਂ ਨੂੰ ਤਾਰੇ ਕਰ ਲੈ ਤੂੰ ਮੇਰੇ ਆਮਣਾ ਮਾੜੇ ਬੰਦਿਆਂ ਦੀ ਸਤੂ ਸੰਗੋ ਮਾਰ ਦਿੰਦੀ ਹੈ ਸੰਗਤ ਮਾੜੇ ਬੰਦਿਆਂ ਦੀ ਸਤੂ ਸੰਗ ਮਾਰ ਦਿੰਦੀ ਹੈ ਸੰਗਤ ਮਾੜੇ ਬੰਦਿਆਂ ਦੀ ਸਤੂ ਸੰਗ ਮਾਰ ਦਿੰਦੀ ਹੈ ਸੰਗਤ ਮਾੜੇ ਬੰਦਿਆਂ ਦੀ ਸੰਗਤ ਮਾੜੇ ਬੰਦਿਆਂ ਦੀ ਸਤੂ ਸੰਗ ਤਾਰ ਜੋਤੀ ਹੈ ਇਹ ਆਪਾਂ ਸਾਰੇ ਜਾਣਦੇ ਹਾਂ ਕਿ ਵੱਡੇ ਵੱਡੇ ਰਾਜੇ ਮਹਾਰਾਜੇ ਸਤਿਗੁਰਾਂ ਨੇ ਆਪਣੇ ਚਰਨੇ ਲਾਏ ਜੀਵਨ ਬਦਲਿਆ ਵੱਡੇ ਵੱਡੇ ਪਾਪੀਆਂ ਦਾ ਉਧਾਰ ਕੀਤਾ ਰਾਜੇ ਨਾਗਰਮਲ ਦੀ ਗੱਲ ਕਰ ਲਈਏ ਸਿਕੰਦਰ ਲੋਧੀ ਦੀ ਗੱਲ ਕਰ ਲਈਏ ਰਾਜੇ ਪੀਪੇ ਦੀ ਗੱਲ ਕਰ ਲਈਏ ਰਾਣੀ ਝਾਲਾ ਬਾਈ ਮੀਰਾ ਬਾਈ ਧੋਬੀ ਦੀ ਲੜਕੀ ਕਰਮਾ ਬਾਈ ਗਿਣਤੀ ਨਹੀਂ ਕੀਤੀ ਜਾ ਸਕਦੀ ਗਿਣਤੀ ਨਹੀਂ ਕੀਤੀ ਜਾ ਸਕਦੀ ਕਿੰਨਿਆਂ ਨੂੰ ਤਾਰਿਆ ਉਹ ਲੱਖਾਂ ਤਾਰੇ ਗਏ ਲੱਖਾਂ ਨੇ ਤਾਰ ਜਾਣਾ ਜਿੰਨਾ ਤੇਰਾ ਨਾਮ ਜਪਿਆ ਲੱਖਾਂ ਤਾਰੇ ਗਏ ਲੱਖਾਂ ਨੇ ਤਰ ਜਾਣਾ ਜਿੰਨਾ ਤੇਰਾ ਨਾਮ ਜਪਿਆ ਪਿਆਰੇ ਜੀ ਜਿੰਨਾ ਤੇਰਾ ਨਾਮ ਜਪਿਆ ਲੱਖ
ਲੱਖਾਂ ਤਰ ਗਏ ਲੱਖਾਂ ਨੇ ਤਰ ਜਾਣਾ ਜਿੰਨਾ ਤੇਰਾ ਨਾਮ ਜਪਿਆ ਉਹ ਲੱਖਾਂ ਤਰ ਗਏ ਲੱਖਾਂ ਨੇ ਤਰ ਜਾਣਾ ਦੀ ਰਾਣੀ ਚਾਲਾ ਬਾਈ ਸਾਧੂਆਂ ਸੰਤਾਂ ਦੀ ਸੇਵਾ ਤੇ ਕਰਦੀ ਸੀ ਪਰ ਫਿਰ ਵੀ ਮਨ ਅਸ਼ਾਂਤ ਕਿਉਂਕਿ ਪੂਰਨ ਬ੍ਰਹਮ ਗਿਆਨੀ ਦੇ ਦਰਸ਼ਨ ਨਹੀਂ ਹੋਏ। ਰਾਣੀ ਚਾਲਾ ਬਾਈ ਦਾ ਮਨ ਸ਼ਾਂਤ ਅਸ਼ਾਂਤ ਕਿਸੇ ਵੀ ਕੰਮ ਵਿੱਚ ਮਨ ਨਹੀਂ ਲੱਗਦਾ। ਗੁਰੂ ਪਿਆਰੋ ਗੱਲ ਵੈਰਾਗ ਦੀ ਮਹਾਰਾਜ ਕਹਿੰਦੇ ਜਿੰਨੀ ਮਰਜ਼ੀ ਬੰਦਗੀ ਕਰੀਏ ਭਜਨ ਕਰੀਏ ਜਿੰਨੀ ਦੇਰ ਮਨ ਵਿੱਚ ਵੈਰਾਗ ਨਹੀਂ ਆਉਂਦਾ ਸਾਡੇ ਤੇ ਕਿਰਪਾ ਨਹੀਂ ਹੁੰਦੀ ਉਨੀ ਦੇਰ ਕਿਰਪਾ ਨਹੀਂ ਹੁੰਦੀ। ਰਾਣੀ ਦੇ ਮਨ ਵਿੱਚ ਵੈਰਾਗ ਆ ਗਿਆ ਦੁਨੀਆਂ ਦੇ ਸਾਰੇ ਸੁੱਖ ਸਾਧਨ ਕੋਲ ਨੇ ਕਿਸੇ ਗੱਲ ਦੀ ਕੋਈ ਕਮੀ ਨਹੀਂ ਪਰ ਫਿਰ ਵੀ ਮਨ ਅਸ਼ਾਂਤ ਨਹੀਂ ਇਹਦਾ ਕਾਰਨ ਕੀ ਕਿਸੇ ਪੂਰਨ ਬ੍ਰਹਮ ਗਿਆਨੀ ਦੇ ਦਰਸ਼ਨ ਕਰਕੇ ਮਨ ਰੰਗਿਆ ਜਾਏ ਨਾਮ ਸ਼ਬਦ ਲਿਆ ਜਾਏ ਗੁਰੂ ਵਾਲੀ ਬਣ ਕੇ ਭਜਨ ਕੀਤਾ ਜਾਏ। ਗੁਰੂ ਪਿਆਰੋ ਜਦੋਂ ਠਾਕਰਾਂ ਦੀ ਚੌਂਕੀ ਦੇਵੀ ਦੇਵਤੇ ਸ਼੍ਰੀ ਅਰਦਾਸ ਮਹਾਰਾਜ ਦੀ ਗੋਦੀ ਦੇ ਵਿੱਚ ਆ ਗਏ ਵੱਡੇ ਵੱਡੇ ਰਾਜੇ ਮਹਾਰਾਜਿਆਂ ਤੇ ਮਨਾਂ ਤੇ ਬੜਾ ਅਸਰ ਪਿਆ। ਇੰਨੀ ਸ਼ਕਤੀ ਦੇ ਮਾਲਕ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਪਹਿਲਾਂ ਵੀ ਬੜੇ ਵੱਡੇ ਵੱਡੇ ਚਮਤਕਾਰ ਕੀਤੇ। ਰਾਣੀ ਝਾਲਾ ਬਾਈ ਨੂੰ ਜਦੋਂ ਪਤਾ ਲੱਗਾ ਕਿ ਠਾਕਰਾਂ ਦੀ ਚੌਂਕੀ ਗੰਗਾ ਪਾਰ ਤੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਕੋਲ ਆ ਗਈ ਹੈ ਇਹ ਵਰਤਾਂਤ ਸਾਰੇ ਦੇਸ਼ਾਂ ਦੇ ਵਿੱਚ ਘੁੰਮ ਗਿਆ ਗੱਲ ਫੈਲ ਗਈ ਅੱਗ ਵਾਲ। ਰਾਣੀ ਦਾ ਮਨ ਬੜਾ ਸ਼ਾਂਤ ਹੋਇਆ ਇਸ ਗੱਲ ਨੂੰ ਸੁਣ ਕੇ। ਕੋਈ ਤੇ ਬ੍ਰਹਮ ਗਿਆਨੀ ਹੈ ਇਸ ਸੰਸਾਰ ਦੇ ਵਿੱਚ ਪਰ ਮੈਂ ਦਰਸ਼ਨ ਕਿਵੇਂ ਕਰਾਂ। ਗੁਰੂ ਪਿਆਰੋ ਤੀਰਥ ਯਾਤਰਾ ਦਾ ਬਹਾਨਾ ਬਣਾਇਆ ਰਾਣੀ ਝਾਲਾ ਬਾਈ ਨੇ ਕਿ ਤੀਰਥ ਯਾਤਰਾ ਕਰਨ ਗੁਰਪੀ। ਰਾਣੀ ਝਾਲਾ ਬਾਈ ਕੰਛੀ ਦੇ ਵਿੱਚ ਮੰਦਰਾਂ ਦੇ ਵਿੱਚ ਨਤਮਸਤਕ ਹੋ ਰਹੀ ਹੈ ਜਿੱਥੇ ਵੀ ਦੇਖਦੀ ਹੈ ਅਡੰਬਰ ਵਹਿਮ ਭਰਮ। ਇਹ ਵਹਿਮ ਭਰਮ ਕਦੋਂ ਨਿਕਲਦਾ ਹੈ ਜਦੋਂ ਗੁਰੂ ਕਿਰਪਾ ਜਿਹੜਾ ਭਰਮ ਵਾਲਾ ਜਿੰਦਰਾ ਸਾਡੇ ਮਨ ਨੂੰ ਲੱਗਿਆ ਹੈ ਘਰੋਂ ਤੁਰ ਪਏ ਛਿੱਕ ਪੈ ਗਈ ਪਤਾ ਨਹੀਂ ਕੀ ਹੋ ਜਾਣਾ ਘਰੋਂ ਤੁਰ ਪਏ ਅੱਗਿਓਂ ਰਸਤੇ ਵਿੱਚੋਂ ਬਿੱਲੀ ਲੰਘ ਗਈ ਪਤਾ ਨਹੀਂ ਕੀ ਹੋ ਜਾਣਾ ਭਰਮ ਪੈ ਜਾਂਦਾ ਹੈ ਕਦੋਂ ਭਰਮ ਨਿਕਲਦਾ ਹੈ। ਜਿਹੜਾ ਲੱਗਿਆ ਭਰਮ ਵਾਲਾ ਜਿੰਦਰਾ ਗੁਰੂ ਤੋਂ ਬਿਨਾਂ ਨਹੀਂ ਉਹ ਖੁੱਲਣਾ। ਜਿਹੜਾ ਲੱਗਿਆ ਭਰਮ ਵਾਲਾ ਜਿੰਦਰਾ ਗੁਰੂ ਤੋਂ ਬਿਨਾਂ ਨਹੀਂ ਉਹ ਖੁੱਲਣਾ। ਭਰਮ ਵਾਲਾ ਜਿੰਦਰਾ
राणी ने अपने स्वभाव अनुसार लीड़ा कपड़ा हीरे ज्वारा सोना गहने सारा कुछ ले लिया कि जदों श्री गुरु रविदास महाराज के दरबार के विच जावेंगी बड़ी श्रद्धा के नाल भेटा करा। पहुंच गई काशी के सारे मंदिरों के होंदे हुए मन तड़फदा है श्री गुरु रविदास महाराज के दर्शन करने। सुरत सतगुरु रविदास महाराज के चरणों के तुरी जा रही है, हाथ जोड़े सुरत जोड़ के बेनती की राणी जाला बाई ने, मन लोचदा प्रीत मेरा तेरिया दीदारिया, मन लोचदा प्रीत मेरा तेरिया दीदारिया, गुरु रविदास महाराज के दर्शन करने चाहे राणी चाला बाई ने। पुरोहित कहिंदे राणी कित्थे जा रही है, बड़ी निम्रता दे नाल कहा मैं श्री गुरु रविदास महाराज के दर्शन करने। राणी वो गरीब है, छोटी जी कुटिया पाई बैठी। राणी कहन लगी भावें गरीब है पर मन गरीब नहीं, श्री गुरु रविदास महाराज की चौंपड़ी के बेच ही रब वसदा है। श्री गुरु रविदास महाराज की कुटिया के बेच ही रब वसदा है। तुसी गरीब कह रहे हो, रब सच्चे ने बनाई सच्ची कोठड़ी सच्चियां दे रहन वास्ते, रब सच्चे ने बनाई सच्ची कोठड़ी सच्चियां दे रहन वास्ते, रहन वास्ते हो, रब सच्चे ने बनाई सच्ची कोठड़ी सच्चे रहन वास्ते, रब सच्चे ने बनाई सच्ची कोठड़ी सच्चे सच्चे ने बनाई सच्ची कोठड़ी सच्चे आंदे वास्ते। गुरु प्यारो राणी चाला बाई का मन सतगुरु रविदास महाराज के चरणों में टिकया, हौली हौली पहुंची महाराज के दरबार में। की देखिया जाके कोई अडंबर नहीं, कोई बहम नहीं, कोई परम नहीं,
हर कोई भजन करता है, हर कोई नाम जपता है, किसी की सेवा दे ड्यूटी लगी वो सेवा करी जाता है। इन्नी निम्रता इन्नी सादगी अजे दरबार दे विच बड़ी है। राणी झाला बाई मन नूं शांति आ गई, गुरु प्यारो मन नूं शांति आ गई। जिथे भजन हुंदा है परमात्मा दा उत्थे मन शांत हुंदा है। मन शांत हो गया राणी झाला बाई दा, गुरु प्यारो चार चपेरे देखदी है, बड़ी तांग है सतगुर रविदास महाराज दे दर्शन करन। हीरे मोतियां दा इक थाल भरिया महाराज के चरणों में भेटा कर लगी। हंकार आ गया मन दे विच, अज जिन्नी मैं दौलत भेटा कर रही हाँ अज तक किसी ने नहीं की होगी। ते अगे श्री गुरु रविदास महाराज जी सब दे दिलां दीआं जाण, गुरु प्यारो जदों घरों चलीदा ना आपां सारे महाराज तो उदों ही जाणदे ने भी मेरा भगत आ रहा, मेरा सेवादार है, इहनूं किस चीज़ की लोड़ है। बेशक आके अरदास ना करिए सारिया मनोकामनावां पूरी। रब दा रूप श्री गुरविदास महाराज राणी झाला बाई दे मन दी जाणी, राणी जदों घरों चलीदा मन नूं शुद्ध करके चलीदा। तेरे मन विच की है? हीरे जवाहरात धन दौलत साडा इहदे नाल कोई प्रयोजन नहीं, धन साढ़े किस काम है। राणी मन नूं शुद्ध कर। गुरु प्यारो बड़ा समझाया सतगुरु रविदास महाराज ने, जदों मन दी जाणी राणी झाला बाई दी अखां चों हंझू आ गए। एडे जाणी जाण मैं ते मन विच ही कहा सी, बेशक मेरे मन विच हंकार आ गया पर महाराज ने जाण लिया सारा। गुरु प्यारो हथ जोड़े राणी झाला बाई ने, महाराज के चरणों में बेनती करती कहती है नाम दिया वड्याइयां जी तेरे, नाम दिया वड्याइयां, नाम दिया वड्याइयां जी तेरे, नाम दिया वड्याइयां। ਸਾਨੂੰ ਕੋਈ ਨਹੀਂ ਉਹ ਜਾਣਦਾ ਸਭ ਵੱਡਿਆਈਆਂ
ਬੜੀਆਂ ਭੁੱਲਾਂ ਬਖਸ਼ਾਈਆਂ ਰਾਣੀ ਚਾਲਾ ਬਾਈ ਗੁਰੂ ਪਿਆਰੋ ਤੇ ਬਖਸ਼ਣ ਹਾਰ ਨੇ ਸਤਿਗੁਰੂ ਬਖਸ਼ ਦਿੰਦੇ ਨੇ ਸਭ ਦੀਆਂ ਭੁੱਲਾਂ ਕੀਤੇ ਗੁਨਾਹਾਂ ਨੂੰ ਮਾਫ਼ ਕਰ ਦਿੰਦੇ ਨੇ ਜਦੋਂ ਉਹਨਾਂ ਦੀ ਸ਼ਰਨ ਦੇ ਵਿੱਚ ਆਈ ਜਾਏ ਰਾਣੀ ਹੱਥ ਜੋੜੇ ਹੋਏ ਮਹਾਰਾਜ ਜੀ ਨਾਮ ਦੀ ਬਖਸ਼ਿਸ਼ ਕਰੋ ਕਿਰਪਾ ਕਰੋ ਗੁਰੂ ਪਿਆਰੋ ਸਤਿਗੁਰਾਂ ਨੇ ਚਰਨਾ ਬਦ ਨਾਮ ਦਿੱਤਾ ਰਾਣੀ ਝਾਲਾਬਾਈ ਨੂੰ ਸ਼ਿਸ਼ ਬਣਾ ਲਈ ਰਾਣੀ ਝਾਲਾਬਾਈ ਦਾ ਨਾਮ ਰੰਗਿਆ ਗਿਆ ਜਿਹੜੇ ਮਨ ਦੇ ਵਿੱਚ ਸੰਸੇ ਸੀ ਸਾਰੇ ਦੂਰ ਹੋ ਗਏ ਐਸੀ ਕਿਰਪਾ ਕਰ ਦਿੱਤੀ ਸਤਿਗੁਰ ਰਵਿਦਾਸ ਮਹਾਰਾਜ ਹਰ ਸਮੇਂ ਜੈ ਰਵਿਦਾਸ ਜੈ ਰਵਿਦਾਸ ਜੈ ਰਵਿਦਾਸ ਮੁੜ ਤੁਰੀ ਆਪਣੇ ਮਹਿਲਾਂ ਰਸਤੇ ਵਿੱਚ ਜਾਂਦਿਆਂ ਵੀ ਜੈ ਰਵਿਦਾਸ ਜੈ ਰਵਿਦਾਸ ਜੈ ਰਵਿਦਾਸ ਮਹਿਲਾਂ ਦੇ ਵਿੱਚ ਜਾ ਕੇ ਸਾਰੇ ਸੇਵਾਦਾਰ ਨੌਕਰ ਚਾਕਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਸ਼ਰਧਾਲੂ ਬਣਾ ਕਿਉਂਕਿ ਮਹਿਮਾ ਮਹਾਰਾਜ ਦੇ ਚਮਤਕਾਰਾਂ ਦੀ ਗੱਲ ਦੱਸੀ ਸਾਰੇ ਮਹਿਲਾਂ ਦੇ ਵਿੱਚ ਗੂੰਜ ਪੈ ਰਹੀ ਹੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਰਿਆਂ ਦੀ ਜਕਾਰਿਆਂ ਵਿਰੋਧੀ ਕਹਿੰਦੇ ਰਾਜੇ ਨੂੰ ਕਹਿਣ ਲੱਗੇ ਸ਼ਿਕਾਇਤ ਕੀਤੀ ਰਾਜਾ ਤੇਰੀ ਪਤਨੀ ਝਾਲਾਬਾਈ ਨੇ ਇੱਕ ਗਰੀਬ ਨੂੰ ਆਪਣਾ ਗੁਰੂ ਬਣਾ ਲਿਆ ਰਵਿਦਾਸ ਹੁਣ ਰਾਜੇ ਨੇ ਵੀ ਬੜੇ ਕਿੱਸੇ ਸੁਣੇ ਸੀ ਚਮਤਕਾਰਾਂ ਦੀ ਗੱਲ ਸੁਣੀ ਸੀ ਗੁੱਸਾ ਚੜਿਆ ਥੋੜ੍ਹਾ ਜਿਹਾ ਰਾਣੀ ਨੂੰ ਕਹਿਣ ਲੱਗਿਆ ਕਿਸੇ ਵਿਦਵਾਨ ਬ੍ਰਾਹਮਣ ਨੂੰ ਗੁਰੂ ਬਣਾਉਣਾ ਸੀ ਜਦੋਂ ਰਾਣੀ ਝਾਲਾਬਾਈ ਨੇ ਸਾਰਾ ਦੱਸਿਆ ਕਿ ਕਿਵੇਂ ਚਮਤਕਾਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਿਖਾ ਰਹੇ ਕਿਵੇਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਗੋਦੀ ਦੇ ਵਿੱਚ ਠਾਕਰ ਆ ਗਏ ਵੱਡੇ ਵੱਡੇ ਪੱਥਰਾਂ ਨੂੰ ਪਾਣੀ ਤੇ ਤਾਰਿਆ ਉਹ ਤੇ ਆਪ ਰੱਬ ਨੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਉਹਨਾਂ ਦੇ ਦਰਬਾਰ ਵਿੱਚ ਕੋਈ ਅਡੰਬਰ ਨਹੀਂ ਕੋਈ ਵਹਿਮ ਭਰਮ ਗੁਰੂ ਪਿਆਰੋ ਇੱਕ ਜੱਗ ਦਾ ਉਪਰਾਲਾ ਕੀਤਾ ਵੱਡਾ ਜੱਗ ਜਿਵੇਂ ਆਪਾਂ ਲੰਗਰ ਪ੍ਰਸ਼ਾਦਾ ਕਹਿੰਦੇ ਹਾਂ ਭੰਡਾਰੇ ਦਾ ਆਯੋਜਨ ਕਰ ਲਿਆ ਮਹਿਲਾਂ ਦੇ ਵਿੱਚ ਭੰਡਾਰਾ ਤਿਆਰ ਹੋ ਗਿਆ ਰਿਸ਼ੀ ਮੁਨੀ ਮਹਾਤਮਾ ਉਸ ਭੰਡਾਰੇ ਦੇ ਵਿੱਚ ਪਹੁੰਚਦੇ ਨੇ ਭੋਜਨ ਛਕਦੇ ਜੈ ਰਵਿਦਾਸ ਜੈ ਰਵਿਦਾਸ ਕਰੀ ਜਾਂਦੇ ਤੇ ਗੁਰੂ ਪਿਆਰੂ ਸਿੱਧਾਂ ਦੇ ਗੁਰੂ ਗੁਰੂ ਗੋਰਖ ਨਾਥ ਮਹਾਰਾਜ ਉਸ ਭੰਡਾਰੇ ਦੇ ਵਿੱਚ ਆ ਗਏ ਜਦੋਂ ਪਹੁੰਚੇ ਭੰਡਾਰੇ ਦੇ ਵਿੱਚ ਪੰਕਤੀ ਦੇ ਵਿੱਚ ਬੈਠੇ ਸੇਵਾਦਾਰ ਭੋਜਨ ਵਰਤਾ ਰਹੇ ਸ਼੍ਰੀ ਗੁਰੂ ਗੋਰਖ ਨਾਥ ਮਹਾਰਾਜ ਨੇ ਆਪਣੀ ਚਿੱਪੀ ਕੀਤੀ ਭੋਜਨ ਵਿੱਚ ਪਾਇਆ ਪਰ ਚਿੱਪੀ ਖਾਲੀ ਸੇਵਾਦਾਰ ਬੜੇ ਹਰਾ ਕਹਿੰਦੇ ਚਿੱਪੀ ਵਿੱਚ ਭੋਜਨ ਪਾਉਂਦੇ ਹਾਂ ਚਿੱਪੀ ਦੇ ਵਿੱਚ ਕਿਉਂ ਨਹੀਂ ਪੈਂਦਾ ਚਿੱਪੀ ਖਾਲੀ ਗੁਰੂ ਗੋਰਖ ਨਾਥ ਮਹਾਰਾਜ ਜੀ ਕਹਿੰਦੇ ਜਿੰਨਾ ਭੰਡਾਰਾ ਬਚਦਾ ਸਾਰਾ ਹੀ ਲੈ ਉਹ ਮੇਰੀ ਚਿੱਪੀ ਨਹੀਂ ਭਰੇਗੀ ਭੰਡਾਰਾ ਮੁੱਕਦਾ ਜਾ ਰਿਹਾ ਗੱਲ ਪਹੁੰਚ ਗਈ ਰਾਣੀ ਦੇ ਕੋਲ ਰਾਣੀ ਸਿੱਧਾਂ ਦੇ ਗੁਰੂ ਗੁਰੂ ਗੋਰਖ ਨਾਥ ਮਹਾਰਾਜ ਜੀ ਭੰਡਾਰੇ ਦੇ ਵਿੱਚ ਬੈਠੇ ਨੇ ਜਦੋਂ ਉਹਨਾਂ ਦੀ ਚਿੱਪੀ ਵਿੱਚ ਭੋਜਨ ਪਾਉਂਦੇ ਆ ਚਿੱਪੀ ਵਿੱਚ ਭੋਜਨ ਪੈਂਦਾ ਹੀ ਨਹੀਂ ਚਿੱਪੀ ਖਾਲੀ ਬਿਲਕੁਲ ਰਾਣੀ ਆਪ ਪਹੁੰਚ ਗਈ ਭੰਡਾਰੇ ਦੇ ਵਿੱਚ ਅੱਜ ਰਾਣੀ ਦੀ ਪਰਖ ਹੋ ਰਹੀ ਰਾਣੀ ਜਦੋਂ ਆਪ ਪਹੁੰਚੀ ਭੰਡਾਰੇ ਦੇ ਵਿੱਚ ਭੋਜਨ ਪਾਉਣ ਲੱਗੀ ਗੁਰੂ ਗੋਰਖ ਨਾਥ ਮਹਾਰਾਜ ਦੀ ਚਿੱਪੀ ਦੇ ਵਿੱਚ ਭੋਜਨ ਪਾਇਆ ਪਰ ਚਿੱਪੀ ਖਾਲੀ ਰਾਣੀ ਦਾ ਮਨ ਡੋਲ ਗਿਆ ਵੀ ਹੁਣ ਕੀ ਬਣੇਗਾ ਭੰਡਾਰਾ ਖਾਲੀ ਹੋ ਰਿਹਾ ਤੇ ਜਦੋਂ ਗੁਰੂ ਪਿਆਰੋ ਮਨ ਡੋਲੇ ਮੁਸੀਬਤ ਕੋਈ ਆ ਜਾਏ ਦੁੱਖ ਆ ਜਾਣ ਫਿਰ ਆਪਣਾ ਗੁਰੂ ਚੇਤੇ ਆਉਂਦਾ ਰੱਬ ਚੇਤੇ ਆਉਂਦਾ ਫਿਰ ਰਾਣੀ ਨੇ ਗਲ ਦੇ ਵਿੱਚ ਪੱਲਾ ਪਾਇਆ
अपनी सुरत नूं सतगुर रविदास महाराज के चरणों के नाल जोड़िया, बेनती की महाराज के चरणों के विच। श्री गुरु रविदास महाराज के चरणों में बेनती करती है राणी झाला बाई महाराज जी, कृपा करो। हाथ सिर तिरख्यो जी, हाथ सिर तिरख्यो जी, जदों मैं डोला जदों मैं डोला, हाथ सिर तिरख्यो जी, जदों मैं डोला जदों मैं डोला, सिर तिरख्यो जी, जदों मैं डोला जदों मैं डोला, सिर तिरख्यो जी, जदों मैं डोला जदों मैं डोला, मैं डोला जदों मैं डोला, जिमें रखी सी दरो पता दी लज्जिया मिला आज मेरी राख लै, हो जिमें रखी सी दरो पता दी लज्जिया मिला आज मेरी मिलाज मेरी राख ले, जिमें रखी सी दरो पता दी लज्जिया मिलाज मेरी राख ले, ओ जिमें रखी सी दरो पता दी लज्जिया जदों राणी आ गई पूरे जलाल दे विच, गुरु प्यारो जिन्हां ने जपिया श्री गुरु रविदास महाराज का नाम जलाल आउंदा है, पता लगता है कि सतगुरां की कृपा हो रही है। राणी जदों पूरे जलाल दे विच आ गई, ये महसूस होया कि श्री गुरु रविदास महाराज जी मेरे कोल खड़े ने, मेरे सिर ते हाथ आए। प्रशादा भोजन, श्री गुरु रविदास महाराज का नाम लैके श्री गुरु गोरखनाथ महाराज की चिप्पी दे विच पाया राणी झाला बाई। की होया, चिप्पी भर गई, जेड़ा पहला पाया भोजन से वह भी डोलना शुरू हो। जिहड़ा पहला भोजन पाया सी चिप्पी विच भी डोलना शुरू हो। कोटन कोट धन्नवाद कीता राणी ने। गुरु प्यारो इवें लाज रखते ने श्री गुरु रविदास महाराज जी अपने भगतों की, अपने प्यारे जिहड़े अंदरों जुड़ते।
गल अंदरों जुड़न की। अज रौला पाउण वालियां की गिणती बहुती है पर अंदरों जिहड़े जुड़न वाले विरले विरले। महाराज जी फरमाउंदे ने नाम जपिया तो दूर होंगे दुखड़े सेवा करके माण पाई है। नाम जपिया तो दूर होंगे दुखड़े सेवा करके माण पाई दा। करके मान पाई ना यार दे सेवा करके मान पाई ना गुरमुख है ते दूसरा मनमुख। मनमुख कौन है? जेड़ा मन दे मगर लग के इधर उधर भटकदा फिरदा है ते गुरमुख। गुरमुख हो है जेड़े गुरु दे वचना अनुसार चलता है। वाह वाह। जो गुरु ने गल करती वचन करता उदे ते फुल चढ़ा दे। कोई क्रिंतु बंधु नहीं। गुरु प्यारो सच्चे सेवादार बनना गुरमुख बनना। करो मनमुख बन के आईदा है तिथे आके गुरमुख बन जाईदा। गुरु वाले नाम शब्द लैके सतगुरां दे पावन पवित्र दरबार की सेवा करके गुरमुख। हो गुरमुख जित दे जीवन वाली वादी मनमुख दे जीवन वाली बाजी मनु गुरमुख जत दे जीवन वाली बाजी मनु गुरमुख जत दे जीवन वाली बाजी मनु गुरमुख जत दे जीवन वाली बाजी दे जीवन वाली बाजी मन हार जांदे ने। जुबले सो निरपै दास महाराज की जय। बोल दियो एक बारी जकारा जिथे जिथे भी संगत सेवा कर रही है सारिया की रसना जीवा पवित्र हो जाए। बोले सो निरपै सतगुरु रविदास महाराज की जय। बोले सो निरपै जगतगुरु रविदास महाराज की जय। गुरु प्यारो दो तीन मिनट में समाप्ति है क्योंकि आप सारे सतगुरां दे पावन पवित्र दरबार की सेवा करने वास्ते पहुंचे।
ਜਿਹੜੀਆਂ ਸੰਗਤਾਂ ਨੇ ਅਜੇ ਨਾਮ ਸ਼ਬਦ ਨਹੀਂ ਲਿਆ ਉਹਨਾਂ ਨੂੰ ਬੇਨਤੀ ਹੈ ਭਾਈ ਗੁਰੂ ਵਾਲੇ ਬਣੇ ਜਿੰਨੀ ਮਰਜ਼ੀ ਧਨ ਦੌਲਤ ਆ ਜਾਏ ਸਾਡੇ ਕੋਲ ਪਰ ਗੁਰੂ ਤੋਂ ਬਿਨਾਂ ਗਤੀ ਨਹੀਂ ਜੇ ਢਿੱਡ ਨੂੰ ਭੋਜਨ ਦੀ ਲੋੜ ਹੈ ਤਨ ਨੂੰ ਵਸਤਰਾਂ ਦੀ ਲੋੜ ਹੈ ਤੇ ਮਨ ਵੀ ਕੁਝ ਚਾਹੁੰਦਾ ਹੈ ਮਨ ਕੀ ਚਾਹੁੰਦਾ ਹੈ ਰੱਬ ਦਾ ਨਾਮ ਮਨ ਲਈ ਮਨ ਦੀ ਵੀ ਖੁਰਾਕ ਹੈ ਕੋਈ ਮਨ ਦੀ ਖੁਰਾਕ ਹੈ ਬੰਦਗੀ ਭਜਨ ਜਦੋਂ ਭਜਨ ਹੋਏਗਾ ਇਹ ਮਨ ਸਾਡਾ ਸ਼ਾਂਤ ਰਹੇਗਾ ਇਹਦੀ ਭਟਕਣਾ ਦੂਰ ਹੋ ਜਾਏਗੀ ਇਸ ਕਰਕੇ ਮਨ ਬਣਾਈਏ ਮਹਾਰਾਜ ਜੀ ਤੋਂ ਨਾਮ ਸ਼ਬਦ ਲੈ ਕੇ ਆਪਣੇ ਜੀਵਨ ਨੂੰ ਰੰਗੀਏ ਰੰਗੇ ਹੋਏ ਸਾਧੂ ਸੰਤ ਬਾਬਾ ਨਿਰੰਜਣ ਦਾਸ ਜੀ ਮਹਾਰਾਜ ਜਿਨ੍ਹਾਂ ਦੀ ਰਹਿਨਮਾਈ ਹੇਠ ਇਹ ਸਾਰਾ ਪ੍ਰੋਗਰਾਮ ਚੱਲਦਾ ਹੈ ਆਪਾਂ ਸਾਰੇ ਆਸ਼ੀਰਵਾਦਾਂ ਲੈਣ ਵਾਸਤੇ ਪਹੁੰਚਦੇ ਹਾਂ ਗੁਰੂ ਪੈਰੋ ਇੱਕ ਤਾਰਨ ਬੋਲ ਕੇ ਫਿਰ ਆਪਾਂ ਸਮਾਪਤੀ ਕਰੀਏ ਕਈਆਂ ਦੇ ਮਨ ਵਿੱਚ ਆਉਂਦਾ ਵੀ ਉਹਦੇ ਵੀ ਅਸਮਰਾਤ ਪੂਰੀ ਹੋ ਗਈ ਦੂਸਰੇ ਦੀ ਵੀ ਹੋਵੀ ਮੇਰੀ ਕਿਉਂ ਨਹੀਂ ਹੋਈ ਹਰ ਕਿਸੇ ਦੇ ਮਨ ਵਿੱਚ ਆਉਂਦਾ ਵੀ ਪੁੱਤਰ ਦੀ ਦਾਤ ਦੂਸਰੇ ਨੂੰ ਮਿਲ ਗਈ ਮੈਨੂੰ ਕਿਉਂ ਨਹੀਂ ਮਿਲੀ ਦੂਸਰੇ ਦਾ ਘਰ ਬਣ ਗਿਆ ਮੇਰਾ ਕਿਉਂ ਨਹੀਂ ਬਣਿਆ ਬੇਨਤੀ ਕਰੀਏ ਸਾਰੇ ਰਲ ਕੇ ਮਹਾਰਾਜ ਦੇ ਚਰਨਾਂ ਵਿੱਚ ਦੁਨੀਆਂ ਦੀ ਸੁਣਦੇ ਮੈਂ ਕੀ ਜਾਣਾ ਦੁਨੀਆ ਦੀ ਸੁਣਦੇ ਮੈਂ ਕੀ ਜਾਣਾ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਦੁਨੀਆ ਦੀ ਸੁਣਦੇ ਮੈਂ ਕੀ ਜਾਣਾ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਦੁਨੀਆ ਦੀ ਸੁਣਦੇ ਸਮਾਪਤੀ ਕਰੀਏ ਸਮੇਂ ਨੂੰ ਮੁੱਖ ਰੱਖਦਿਆਂ ਸਾਰੀ ਪ੍ਰਬੰਧਕ ਕਮੇਟੀ ਦਾ ਬੜਾ ਧੰਨਵਾਦ ਹੈ ਮਹਾਂਪੁਰਖਾਂ ਦਾ ਧੰਨਵਾਦ ਹੈ ਬੱਚਿਆਂ ਨੂੰ ਸਾਰੀ ਸੰਗਤ ਦੇ ਜੋੜੇ ਚਾੜਨ ਦਾ ਸਮਾਂ ਦਿੱਤਾ ਹੈ ਸੁਗਰੂ ਪਿਆਰੋ ਆਓ ਸਾਰੇ ਗੱਜ ਕੇ ਫਤਿਹ ਬੁਲਾਈਏ ਜੀ ਜੋ ਬੋਲੇ ਸੋ ਨਿਰਭੈ ਸਤਿਦਾਸ ਮਹਾਰਾਜ ਕੀ ਜੈ ਸੰਤ ਸਵਾਮੀ ਸਰਵਣਦਾਸ ਜੀ ਮਹਾਰਾਜ ਕੀ ਜੈ